बच्चों सारे सत श्रीकाल, नैस अभ्यास लड़ी नंबर 31 लैके हाजिर हाँ। आओ शुरुआत करते हैं। मिति 19/10/2021। सब तो पहला पंजाबी विषय, एक छोटा जहा पैरा है जिहड़ा पाठ तुसी पंजाबी पढ़ चुके हो, अभ्यास भी कर चुके हो, दोहराई भी कर चुके हो। उस पैरे दे विच्चों उस पाठ दे विच्चों पैरा है, आओ इस नूं पढ़दे हां। उसने रुख अगे तरला कीता, रुखा रुखा मैनू माफ कर दे, ये जो चिड़ी तेरे पत्तियां च रहिंदी ए, इन्हें ही बिल्ली नूं खबरदार कीता अते वो सप दे मगर लग गई। जीतो ने प्यार अते शुकराने नाल रुख वल देखिया अते पानी दी बाल्टी भर के उस दियां जड़ां विच पा दित्ती। जीतो भैण मैनू माफ़ कर दे, मेरे करके तुहानू बहुत भज दौड़ होई, मैं तुहानू कट्टण नहीं सी जा रहा, उत्थे तां इक चूहा सी जिसनू मैं फड़न लई जा रहा सी। तुहानू पता चूहा तां किसान दा दुश्मन है, ओह रोज़ तेरी भड़ोली विच्चों दाने खांदा है। नाले याद रखो सारे सप जहरीले नहीं हुंदे, दूर किसे खुड विच्चों सप बोल रहा सी। सप दी इह गल सुण के उस नाल कीते दुरव्यवहार करके बिल्ली अते चिड़ी नूं बहुत पछतावा होया। ਇਹ ਸੀ ਪੈਰਾ ਬੱਚੋ। ਆਓ ਪ੍ਰਸ਼ਨ ਦੇਖਦੇ ਹਾਂ। ਪਹਿਲਾ ਪ੍ਰਸ਼ਨ, ਚੂਹਾ ਕਿਸ ਦਾ ਦੁਸ਼ਮਣ ਹੈ? ਹੁਣ ਬੱਚੇ ਮਜ਼ਾਕ ਦੇ ਵਿੱਚ ਇਹਦਾ ਆਂਸਰ ਦੇ ਸਕਦੇ ਆ ਕਿ ਚੂਹਾ ਤਾਂ ਬਿੱਲੀ ਦਾ ਦੁਸ਼ਮਣ ਹੁੰਦਾ, ਪਰ ਆਪਾਂ ਕਹਾਣੀ ਪੈਰੇ ਨੂੰ ਮੁੱਖ ਰੱਖ ਕੇ ਚੱਲਣਾ ਹੈ ਬੱਚਿਓ। ਔਰ ਇਹਦੇ ਵਿੱਚ ਕਿਸਾਨ ਦਾ ਦੁਸ਼ਮਣ ਹੈ ਚੂਹਾ, ਕਿਉਂਕਿ ਕਿਸਾਨ ਦੇ ਭੜੋਲੇ ਵਿੱਚੋਂ ਉਹ ਦਾਣੇ ਖਾ ਜਾਂਦਾ, ਫਸਲਾਂ ਦਾ ਵੀ ਨੁਕਸਾਨ ਕਰਦਾ, ਸਾਨੂੰ ਸਾਰਿਆਂ ਨੂੰ ਪਤਾ। ਇਸ ਕਰਕੇ ਉਹ ਕਿਸਾਨ ਦਾ ਦੁਸ਼ਮਣ ਹੈ, ਬਿੱਲੀ ਦਾ ਨਹੀਂ, ਚਿੜੀ ਦਾ ਨਹੀਂ, ਸੱਪ ਦਾ ਨਹੀਂ ਆਪਾਂ ਇੱਥੇ ਕਹਿਣਾ। ਉੱਤਰ ਆਏਗਾ ਐੜਾ। ਪ੍ਰਸ਼ਨ ਨੰਬਰ 2, ਇਹ ਪੈਰਾ ਕਿਸ ਪਾਠ ਵਿੱਚੋਂ ਲਿਆ ਗਿਆ ਹੈ? ਤਾਂ ਸਾਰੇ ਬੱਚਿਆਂ ਨੂੰ ਪਤਾ ਹੈ, ਗੈਸ ਕਰੋ। ਚਿੜੀਆ ਘਰ, ਕਈ ਹੱਸ ਪਈ, ਅਸਲੀ ਸਿੱਖਿਆ ਜਾਂ ਚਿੜੀ ਰੁੱਖ ਬਿੱਲੀ ਅਤੇ ਸੱਪ? ਹੁਣ ਸਾਰੇ ਹੀ ਇਹਦੇ 'ਚ ਆ ਗਏ, ਜਿਹੜੇ ਉੱਪਰ ਪੈਰੇ 'ਚ ਨਾਂ ਸੀ ਇੱਥੋਂ ਹੀ ਗੈਸ ਹੋ ਗਿਆ। ਚੌਥਾ ਨੰਬਰ, ਸੱਸਾ ਨੰਬਰ ਆਪਸ਼ਨ ਜਿਹੜੀ ਹੈ ਉਹ ਸਹੀ ਹੈ। ਪਾਠ ਦਾ ਨਾਂ ਹੈ ਚਿੜੀ ਰੁੱਖ ਬਿੱਲੀ ਅਤੇ ਸੱਪ। ਪ੍ਰਸ਼ਨ ਨੰਬਰ 3, ਹੇਠਾਂ ਲਿਖੇ ਸ਼ਬਦਾਂ ਵਿੱਚੋਂ ਕਿਹੜਾ ਸ਼ਬਦ ਪੜਨਾਮ ਹੈ? ਸੋ ਪੜਨਾਮ ਬਾਰੇ ਸਾਨੂੰ ਪਹਿਲਾਂ ਪਤਾ ਹੋਣਾ ਚਾਹੀਦਾ। ਨਾਮ ਦੀ ਜਗ੍ਹਾ 'ਤੇ, ਕਿਸੇ ਨਾਂ ਦੀ ਜਗ੍ਹਾ 'ਤੇ ਵਰਤਿਆ ਜਾਣ ਵਾਲਾ ਸ਼ਬਦ ਜਿਹੜਾ ਹੈ ਉਹ ਪੜਨਾਮ ਹੁੰਦਾ ਬੱਚਿਓ, ਸਾਰਿਆਂ ਨੂੰ ਪਤਾ। ਸੋ ਜੀਤੋ ਇੱਕ ਨਾਂ ਹੈ, ਇਹ ਪੜਨਾਮ ਨਹੀਂ। ਭੈਣ ਜਿਹੜਾ ਹੈ ਉਹ ਵੀ ਇੱਕ ਨਾਂ ਹੈ, ਭਾਵੇਂ ਖਾਸ ਨਾਮ ਨਹੀਂ, ਪਰ ਭੈਣ ਕੋਈ ਵੀ ਹੋ ਸਕਦੀ, ਕਿਸੇ ਦੀ ਵੀ ਹੋ ਸਕਦੀ ਹੈ। ਖੁੱਡ ਵੀ ਇੱਕ ਨਾਂ ਹੈ, ਰੁੱਖ ਦੀ ਖੁੱਡ ਹੁੰਦੀ ਹੈ। ਲੇਕਿਨ ਮੈਂ ਜਿਹੜਾ ਹੈ ਆਪਣੇ ਨਾਂ ਦੀ ਜਗ੍ਹਾ 'ਤੇ ਵਰਤਦਾ ਹਾਂ, ਜਿਵੇਂ ਤੁਸੀਂ ਆਪਣਾ ਨਾਂ ਲਓ ਅਤੇ ਬਾਅਦ 'ਚ ਕਹੋ ਮੈਂ ਉਸ ਜਗ੍ਹਾ 'ਤੇ ਵੀ ਗਿਆ, ਤਾਂ ਉੱਤਰ ਆਏਗਾ ਐੜਾ। ਮੈਂ ਜਿਹੜਾ ਹੈ ਇਹ ਪੜਨਾਮ ਹੈ। ਪ੍ਰਸ਼ਨ ਨੰਬਰ 4, ਹੇਠ ਲਿਖੇ ਵਾਕ ਵਿਚਲੇ ਢੁੱਕਵੇਂ ਨਾਮ ਸ਼ਬਦਾਂ ਦੇ ਵਚਨ ਬਦਲ ਕੇ, ਹੁਣ ਜਿਹੜੇ ਨਾਮ ਸ਼ਬਦ ਹੈ ਉਹਨਾਂ ਦੇ ਵਚਨ ਬਦਲਣੇ ਆ। ਪ੍ਰਸ਼ਨ ਨੂੰ ਧਿਆਨ ਨਾਲ ਪੜ੍ਹਨਾ ਬੱਚੇ, ਕੱਲ੍ਹ ਵੀ ਡਿਸਕਸ਼ਨ ਹੋਈ ਸੀ, ਮੈਂ ਆਪਣੇ ਸਰ ਜੀ ਨਾਲ ਜਿਹੜੇ ਮੇਰੇ ਨਾਲ ਪੜ੍ਹਾਉਂਦੇ ਨੇ ਉਹਨਾਂ ਨਾਲ ਡਿਸਕਸ਼ਨ ਕਰ ਰਿਹਾ ਸੀ, ਤਾਂ ਇਹੀ ਡਿਸਕਸ਼ਨ ਹੋ ਰਹੀ ਸੀ ਕਿ ਬੱਚੇ ਕੁਸ਼ਚਨ ਧਿਆਨ ਨਾਲ ਨਹੀਂ ਪੜ੍ਹਦੇ, ਜਿਹਦੇ ਕਰਕੇ ਉਹਨਾਂ ਦੇ ਜਿਹੜੇ ਉੱਤਰ ਹੈ ਬਹੁਤ ਹੀ ਗਲਤ ਹੋ ਜਾਂਦੇ ਨੇ। ਸੋ ਪ੍ਰਸ਼ਨ ਨੂੰ ਧਿਆਨ ਨਾਲ ਪੜ੍ਹਨੇ ਆ, ਜਿਹੜਾ ਨਾਮ ਦੀ ਜਗ੍ਹਾ 'ਤੇ ਹੈ, ਨਾਮ ਸ਼ਬਦਾਂ ਦੇ ਜਿਹੜੇ ਆ ਵਚਨ ਬਦਲਣੇ ਆ, ਸਿਰਫ ਨਾਮ ਸ਼ਬਦਾਂ ਦੇ।
सही विकल्प किहड़ा होएगा? बिल्ली अते चिड़ी नूं बहुत पछतावा होया। हुण नाम शब्द किहड़े ने? बिल्ली अते चिड़ी। ठीक है, इन्हां दोवां दे आपां वचन बदल देने ने। सिंपल, बिल्ली तों बिल्लियां हो जाएगा, चिड़ी तों चिड़ियां हो जाएगा। तां किहड़ा उत्तर आएगा? बिल्ली अते चिड़े नूं बहुत पछतावा होया, बिल्लियां अते चिड़ियां नूं बहुत पछतावा होया, बिल्ली अते चिड़ी नूं बहुत पछतावे होए, बिल्ली अते चिड़ियां नूं बहुत पछतावे होए। तां उत्तर ऐड़ा आएगा, बिल्लियां अते चिड़ियां नूं बहुत पछतावा होया। उत्तर ऐड़ा आ जाएगा। प्रश्न नंबर 5, ये लिखिया चो किहड़ा वाक सही है? हुण वाक सही किस तरह वेखीदा? सब तो पहला पड़नाम जां नाम आउंदा, उस तो बाद फिर जिहड़ा है सहायक क्रिया, फिर क्रिया आपां क्लास च कर चुके हैं, फिर उस तो बाद जिहड़ा है ऑब्जेक्ट, यानी कि जिथे आपां पहुँचना है उसकी गल हुंदी है। रोज़ वह तेरी भड़ोली विच्चों दाने खांदा है, वह रोज़ तेरी भड़ोली विच्चों दाने खांदा है, वह दाने खांदा है रोज़ तेरी भड़ोली विच्चों, तेरी भड़ोली विच्चों वह रोज़ दाने खांदा है। तो उत्तर आएगा ऐड़ा, क्योंकि पहला सब्जेक्ट मतलब कि पड़नाम या नाम वह आ गया, उस तो बाद रोज़ तेरी भड़ोली जिवें नाम आ गया, सहायक क्रिया आ गई, वह तेरी भड़ोली विच्चों दाने खाना, दाने खाना एक क्रिया है जिहड़ा है भड़ोली विच्चों जां है। इंग्लिश दे विच बिल्कुल उल्ट हुंदा है, पंजाबी विच इस तरह ही चलता है। आपां सारा तुहानूं समझाया सी किवें इह काम करदा है, क्रिया जिहड़ी है किवें विचकार काम करदी है। सो उत्तर आएगा ऐड़ा। अगे साडे कोल गणित विशा, और बच्चे मैं तुहानूं दस देवां कि गणित विशा जिहड़ा है वह इस बार रिपीट होया है। पिछली जिहड़ी अभ्यास लड़ी सी, लड़ी नंबर 30, वह सेम ही गणित विषय की दोबारा साढ़े को रिपीट हुई है। ये आपां क्वेश्चन पिछले दिन ही कर चुके हैं, फिर भी आपां इस नूं अभ्यास के तौर पर करांगे। रेखा के उत्ते चित्र ग्राफ नूं देखो तो उत्तर दिओ कि सारे खिडारियों ने रन बनाए ने, दौड़ा बनाईया ने। यह दौड़ा जिहड़ियां ने दर्शा रही ने एक दौड़ बराबर है तीन दौड़ा, यानी कि एक बॉल जिहड़ी है तीन दौड़ा नूं दर्शा रही है। तो उन्हें पूछा रोहित शर्मा ने किन्नियां दौड़ा बनाईया, तो आपां इत्थे दसांगे। रोहित दीआं 10 बॉलां ने, उपर देखो रोहित ने 10 बॉलां दौड़ां बनाईआं, 10 बॉलां लिखीआं, मतलब 10 तीआं 30 उत्तर आ जाएगा ईडी। प्रश्न 2, हेठां दित्ते करंसी नोटां दी सहायता नाल बन रही संख्या का पता करो। सब तो पहला साढ़े कोल 2000 का नोट है, आपां कल भी कीता सी। उस तो बाद साढ़े को 100-100 के 3 नोट ने, उस तो बाद साढ़े को एक 10 रुपए का नोट है, एक एक रुपए के 4 नोट ने, संख्या बन गई 2300 10 4 14, 2314 उत्तर आएगा ऊड़ा। प्रश्न नंबर 3, सिमरन ने दुकान तो हेठा दिखाया गया समान खरीदया, तो उसने दुकानदार नू 500 रुपए का नोट दिता, उपर 500 रुपए का नोट है, ये 500 रुपए का नोट दुकानदार नू देता, तो ये 3 वस्तुआं जिहड़ियां ने उसने दुकानदार तो लै लिया। जो असीं इन्हां दा जोड़ किया सी कल, तो जोड़ 450 रुपए बनिया सी, तो 450 रुपए दुकानदार ने कट ले, क्योंकि सिमरन ने 500 रुपए का नोट दिता सी, दुकानदार ने फिर किन्ने पैसे वापस करने? 450 रुपए चों 50 रुपए। सो इहदा उत्तर आपां कल कढ चुके हाँ, उत्तर आ जाएगा ऐड़ा। बार ग्राफ वाला भी कल असीं सवाल किया सी, जिहदे विच आपां हुण प्रश्न नहीं पढ़ांगे क्योंकि प्रश्न ही कल पढ़ चुके हैं, सीधा उत्तर ही देवांगे इहदा। कि इहदे विच पुछिया गया सी कि 2 सवाल पूछे गए सी कि दुकानदार जिहड़ा है वो हफ्ते दौरान जिहड़े पक्खे वेचदा वा, तो शड़ ग्राफ दर्शाया गया वा दुकानदार एक दिन विच किस दिन जिहड़ा वा 50 तो वध पक्खे उन्हें वेचे है,
ਅਤੇ ਆਪਾਂ 3 ਦਿਨ ਕੱਢੇ ਸੀ, ਕਿਹੜੇ 3 ਦਿਨ ਉਸਨੇ 50 ਤੋਂ ਵੱਧ ਪੱਖੇ ਵੇਚੇ ਆ। ਇਹ ਅਸੀਂ ਲਾਈਨ ਲਾਈ ਸੀ ਤਾਂ ਦੇਖੋ ਪਹਿਲੇ 3 ਜਿਹੜੀਆਂ ਛੜਾਂ ਨੇ, ਛੜ ਗ੍ਰਾਫ ਜਿਹੜਾ ਪਹਿਲਾ 3 ਜਿਹੜਾ ਹੈ ਲਾਈਨਾਂ ਗ੍ਰਾਫ ਦੀਆਂ ਉਹ ਦਰਸਾ ਰਹੀਆਂ ਨੇ ਕਿ ਸੋਮ ਮੰਗਲ ਅਤੇ ਬੁੱਧ ਉਪਰੋਕਤ ਸਾਰੇ ਦਾ ਉੱਤਰ ਆਏਗਾ। ਇਹਨਾਂ 3 ਦਿਨਾਂ ਦੇ ਵਿੱਚ ਅਸੀਂ 50 ਤੋਂ ਵੱਧ ਪੱਖੇ ਦੁਕਾਨਦਾਰ ਨੇ ਵੇਚੇ ਸੀ, ਅਸੀਂ ਪਤਾ ਲਾ ਲਿਆ ਸੀ। ਉਹਦੇ ਅਨੁਸਾਰ ਹੀ ਦੂਸਰਾ ਸਵਾਲ ਸੀ ਕਿ 100 ਅਤੇ 100 ਦੇ ਬਰਾਬਰ ਗਿਣਤੀ ਕਿਹੜੇ 2 ਦਿਨ ਉਹਨੇ ਪੱਖੇ ਵੇਚੇ ਤਾਂ ਹੋ ਗਈ, 100 ਦਿਨ ਦੇ ਬਰਾਬਰ ਗਿਣਤੀ ਹੋ ਗਈ ਤਾਂ ਉਹ ਵੀ ਆਪਾਂ ਪਤਾ ਲਾਇਆ ਸੀ। ਉਹ ਕਿਵੇਂ ਪਤਾ ਲਾਇਆ ਸੀ? ਉਹ ਅਸੀਂ ਪਤਾ ਲਾਇਆ ਸੀ ਇਸ ਤਰ੍ਹਾਂ ਕਿ ਇਹ ਜਿਹੜੇ 2 ਛੜ ਗ੍ਰਾਫ ਨੇ ਇਹ ਵੀਰਵਾਰ ਅਤੇ ਸ਼ੁੱਕਰਵਾਰ ਵਾਲੇ ਦਿਨ 50-50 ਪੱਖੇ ਉਸਨੇ ਵੇਚੇ ਅਤੇ ਹੋ ਗਏ 100। ਇਸ ਦਾ ਉੱਤਰ ਸੀ ਊੜਾ। ਅੱਗੇ ਹੈ ਵਾਤਾਵਰਣ ਸਿੱਖਿਆ, ਇਸ ਨੂੰ ਦੇਖਦੇ ਹਾਂ। ਪਹਿਲਾ ਪ੍ਰਸ਼ਨ, ਜੰਤੂਆਂ ਦਾ ਉਹਨਾਂ ਦੇ ਭੋਜਨ ਦੀਆਂ ਕਿਸਮਾਂ ਦੇ ਆਧਾਰ 'ਤੇ ਸ਼ਾਕਾਹਾਰੀ, ਮਾਸਾਹਾਰੀ ਅਤੇ ਸਰਵਹਾਰੀ ਵਜੋਂ ਵਰਗੀਕਰਨ ਕੀਤਾ ਜਾਂਦਾ ਹੈ। ਇਸ ਵਰਗੀਕਰਨ ਦੇ ਆਧਾਰ 'ਤੇ ਅਸੀਂ ਕਹਿ ਸਕਦੇ ਹਾਂ ਕਿ ਬਾਘ ਸਰਵਾਹਾਰੀ ਜੰਤੂ ਹੈ, ਨਹੀਂ ਬਾਘ ਜਿਹੜਾ ਹੈ ਉਹ ਮਾਸਾਹਾਰੀ ਹੈ। ਗਾਂ ਮਾਸਾਹਾਰੀ ਹੈ, ਨਹੀਂ ਗਾਂ ਸ਼ਾਕਾਹਾਰੀ ਹੈ, ਉਹ ਮਾਸ ਨਹੀਂ ਖਾਂਦੀ। ਹਿਰਨ ਸ਼ਾਕਾਹਾਰੀ ਹੈ, ਹਾਂ ਹਿਰਨ ਬਿਲਕੁਲ ਸ਼ਾਕਾਹਾਰੀ ਹੈ, ਮਾਸ ਨਹੀਂ ਖਾਂਦਾ, ਇਹ ਸਹੀ ਹੈ। ਉਪਰੋਕਤ ਸਾਰੇ ਕਥਨ ਸਹੀ ਹਨ, ਨਹੀਂ ਸਿਰਫ ਇੱਕ ਕਥਨ ਹੀ ਸਹੀ ਹੈ, ਈੜੀ। ਹਿਰਨ ਜਿਹੜਾ ਹੈ ਉਹ ਸ਼ਾਕਾਹਾਰੀ ਜੰਤੂ ਹੈ। ਪ੍ਰਸ਼ਨ ਨੰਬਰ 2, ਪੰਚਾਇਤ ਦੇ ਮੁਖੀ ਨੂੰ ਕੀ ਕਿਹਾ ਜਾਂਦਾ ਹੈ? ਤਾਂ ਪੰਚਾਇਤ ਦੇ ਮੁਖੀ ਨੂੰ ਬੇਟਾ ਸਰਪੰਚ ਕਿਹਾ ਜਾਂਦਾ ਹੈ। ਉੱਤਰ ਆਏਗਾ ਊੜਾ। ਪ੍ਰਸ਼ਨ ਨੰਬਰ 3, ਪਿੰਡ ਪੱਧਰ ਉੱਤੇ ਛੋਟੇ ਮੋਟੇ ਝਗੜਿਆਂ ਦੇ ਨਿਪਟਾਰੇ ਲਈ ਸਭ ਤੋਂ ਪਹਿਲਾਂ ਕਿਸ ਕੋਲ ਜਾਣਾ ਚਾਹੀਦਾ ਹੈ? ਪੰਚਾਇਤ ਕੋਲ, ਸਹਿਕਾਰੀ ਸਭਾ ਵਿੱਚ, ਡਾਕਖਾਨੇ ਵਿੱਚ ਜਾਂ ਹਸਪਤਾਲ ਵਿੱਚ? ਤਾਂ ਪਿੰਡਾਂ ਦੇ ਵਿੱਚ ਜਿਹੜੇ ਝਗੜੇ ਹੈ ਬੇਟਾ ਉਹ ਪੰਚਾਇਤ ਹੀ ਸੋਲਵ ਕਰਦੀ ਹੈ, ਉਹਨਾਂ ਦਾ ਹੱਲ ਕਰਦੀ ਹੈ, ਝਗੜਿਆਂ ਨੂੰ ਸੁਣਦੀ ਹੈ। ਸੋ ਊੜਾ ਉੱਤਰ ਆਏ। ਪ੍ਰਸ਼ਨ ਨੰਬਰ 4, ਮਾਰੂਥਲੀ ਖੇਤਰਾਂ ਵਿੱਚ ਆਮ ਤੌਰ 'ਤੇ ਪਾਣੀ ਡੈਸ਼ ਦੀ ਪ੍ਰਾਪਤੀ ਸੰਬੰਧੀ ਕੋਈ ਸਮੱਸਿਆ ਨਹੀਂ ਹੁੰਦੀ? ਹੁੰਦੀ ਹੈ ਬੇਟਾ, ਪਾਣੀ ਦੀ ਪ੍ਰਾਪਤੀ ਵੀ ਬਹੁਤ ਵੱਡੀ ਸਮੱਸਿਆ ਹੈ ਮਾਰੂਥਲ ਦੇ ਵਿੱਚ, ਰੇਤ ਦੇ ਵਿੱਚ। ਪਾਣੀ ਦੇ ਸੋਮੇ ਦੂਰ ਦੂਰ ਹੁੰਦੇ ਹੈ? ਹਾਂ ਬਿਲਕੁਲ ਸਹੀ, ਪਾਣੀ ਦੇ ਸੋਮੇ ਦੂਰ ਦੂਰ ਤੱਕ ਲੱਭਦੇ ਨਹੀਂ, ਹੁੰਦੇ ਦੂਰ ਦੂਰ ਹੈ, ਹੁੰਦੇ ਜ਼ਰੂਰ ਹੈ। ਵਰਖਾ ਦੇ ਦਿਨਾਂ ਵਿੱਚ ਖੂਬ ਮੀਂਹ ਪੈਂਦਾ ਹੈ? ਨਹੀਂ, ਵਰਖਾ ਦੇ ਦਿਨਾਂ 'ਚ ਮੀਂਹ ਪੈਂਦਾ ਨਹੀਂ, ਵਰਖਾ ਬਹੁਤ ਘੱਟ ਹੁੰਦੀ ਹੈ। ਉਪਰੋਕਤ ਸਾਰੇ ਕਥਨ ਸਹੀ ਹਨ, ਨਹੀਂ ਇੱਕੋ ਕਥਨ ਸਹੀ ਹੈ, ਕਥਨ ਐਡਾ। ਪ੍ਰਸ਼ਨ ਨੰਬਰ 5, ਸ਼ਹਿਰਾਂ ਤੋਂ ਦੂਰ ਦੁਰਾਡੇ ਕਠਿਨ ਖੇਤਰਾਂ ਵਿੱਚ ਰੁਜ਼ਗਾਰ ਸੰਬੰਧੀ ਕਿਹੜਾ ਕਥਨ ਸਹੀ ਹੈ? ਇਹਦਾ ਮਤਲਬ ਇਹ ਹੈ ਬੇਟਾ ਕਿ ਜਦੋਂ ਅਸੀਂ ਸ਼ਹਿਰਾਂ ਤੋਂ ਦੂਰ ਜਾ ਕੇ ਕਿਤੇ ਦੂਰ ਦੁਰਾਡੇ ਇਲਾਕਿਆਂ 'ਚ ਕੋਈ ਰੁਜ਼ਗਾਰ ਕਰਦੇ ਹਾਂ ਤਾਂ ਉੱਥੇ ਜਿਹੜੇ ਕਥਨ ਹੈ ਕਿਹੜਾ ਸਹੀ ਹੋ ਸਕਦਾ, ਇਹਨਾਂ 'ਚੋਂ ਪੜ੍ਹਾਂਗੇ। ਇਹਨਾਂ ਸਥਾਨਾਂ 'ਤੇ ਰੁਜ਼ਗਾਰ ਦੇ ਮੌਕੇ ਘੱਟ ਹੁੰਦੇ ਹਨ, ਬਿਲਕੁਲ ਸਹੀ, ਕਿਉਂਕਿ ਜਿੰਨਾ ਸ਼ਹਿਰ ਤੋਂ ਦੂਰ ਕੋਈ ਸਥਾਨ ਹੋਏਗਾ ਉੱਥੇ ਰੁਜ਼ਗਾਰ ਦੇ ਮੌਕੇ ਘੱਟ ਹੋਣਗੇ, ਕੰਮ ਘੱਟ ਹੋਣਗੇ। ਇਹਨਾਂ ਸਥਾਨਾਂ 'ਤੇ ਰੁਜ਼ਗਾਰ ਦੇ ਮੌਕੇ ਵੱਧ ਹੁੰਦੇ ਹਨ, ਨਹੀਂ ਇਹ ਗਲਤ ਹੈ। ਇਹਨਾਂ ਸਥਾਨਾਂ 'ਤੇ ਮਜ਼ਦੂਰੀ ਮਿਹਨਤ ਦੀ ਕੀਮਤ ਜਿਹੜੀ ਹੈ ਬਹੁਤ ਮਿਲਦੀ ਹੈ, ਨਹੀਂ ਮਜ਼ਦੂਰੀ ਹੁੰਦੀ ਨਹੀਂ, ਬਹੁਤ ਘੱਟ ਹੁੰਦੀ ਹੈ, ਤਾਂ ਮਿਲਣ ਦਾ ਸਵਾਲ ਪੈਦਾ ਨਹੀਂ ਹੁੰਦਾ। ਉਪਰੋਕਤ 'ਚ ਕਥਨ ਜਿਹੜੇ ਆ ਸਾਰੇ ਉਹ ਸਹੀ ਨਹੀਂ ਹਨ, ਇਹ ਨਹੀਂ ਹੈ, ਇੱਕ ਕਥਨ ਵਿੱਚੋਂ ਸਹੀ ਹੈ, ਉਹ ਹੈ ਊੜਾ, ਰੁਜ਼ਗਾਰ ਦੇ ਮੌਕੇ ਬਹੁਤ ਘੱਟ ਹੁੰਦੇ ਹਨ। ਵਿਦਿਆਰਥੀ ਪ੍ਰਸ਼ਨਾਵਲੀ,
ਪੇਪਰਸ ਕੁਐਸਚਨੇਅਰ। ਪਹਿਲਾ ਪ੍ਰਸ਼ਨ, ਤੁਸੀਂ ਆਪਣੀਆਂ ਪਾਠ ਪੁਸਤਕਾਂ ਤੋਂ ਇਲਾਵਾ ਹੋਰ ਕੀ ਕੀ ਪੜ੍ਹਦੇ ਹੋ? ਜੋ ਵੀ ਪੜ੍ਹਦੇ ਹੋ ਇੱਥੇ ਲਿਖ ਸਕਦੇ ਹੋ, ਟਿਕ ਕਰ ਸਕਦੇ ਹੋ, ਜਿਵੇਂ ਕਹਾਣੀ ਦੀਆਂ ਕਿਤਾਬਾਂ, ਰਸਾਲੇ, ਅਖਬਾਰ ਜਾਂ ਕੁਝ ਨਹੀਂ, ਤਾਂ ਤੁਸੀਂ ਇਹਨਾਂ ਚੌ ਆਪਸ਼ਨਾਂ 'ਚੋਂ ਟਿਕ ਲਾ ਸਕਦੇ ਹੋ। ਅਗਰ ਲਾਇਬ੍ਰੇਰੀ ਜਾਂਦੇ ਹੋ, ਪੜ੍ਹਦੇ ਹੋ, ਤੁਸੀਂ ਇੱਕ ਨੰਬਰ ਆਪਸ਼ਨ ਜਿਹੜੀ ਹੈ ਚੁਣ ਸਕਦੇ ਜੀ। ਕੀ ਤੁਸੀਂ ਆਪਣੇ ਸਕੂਲ ਦੀ ਖੇਡ ਕਿਸੇ ਖੇਡ ਟੀਮ ਦਾ ਹਿੱਸਾ ਹੋ? ਅਗਰ ਤੁਸੀਂ ਸਕੂਲਾਂ 'ਚ ਖੇਡਾਂ ਦੇ ਪੀਰੀਅਡ ਜਾਂਦੇ ਹੋ ਜਾਂ ਖੇਡਾਂ ਖੇਡਦੇ ਹੋ, ਕਿਸੇ ਟੀਮ ਦਾ ਹਿੱਸਾ ਹੋ ਤਾਂ ਹਾਂ ਲਿਖੋ, ਅਗਰ ਨਹੀਂ ਹੋ ਤਾਂ ਨਹੀਂ ਲਿਖੋ, ਨਹੀਂ ਤਾਂ ਟਿਕ ਸੋਰੀ ਲਾਓ। ਪ੍ਰਸ਼ਨ ਨੰਬਰ 3, ਤੁਹਾਨੂੰ ਗਣਿਤ ਵਿਸ਼ਾ ਜਿਹੜਾ ਹੈ ਕਿਹੋ ਜਿਹਾ ਲੱਗਦਾ ਹੈ? ਤਾਂ ਤੁਸੀਂ ਲਿਖ ਸਕਦੇ ਹੋ, ਟਿਕ ਲਗਾ ਸਕਦੇ ਹੋ, ਸੌਖਾ ਲੱਗਦਾ, ਔਖਾ ਲੱਗਦਾ, ਨੀਰਸ ਲੱਗਦਾ ਜਾਂ ਇੰਟਰਸਟਡ ਲੱਗਦਾ ਔਰ ਰੌਚਕ ਲੱਗਦਾ, ਚੌਂ 'ਚ ਤੁਸੀਂ ਆਪਣੀ ਮਰਜ਼ੀ ਨਾਲ ਚੁਣ ਕੇ ਟਿਕ ਲਗਾ ਸਕਦੇ ਹੋ। ਤੁਸੀਂ ਮਹੀਨੇ ਵਿੱਚ ਕਿੰਨੇ ਦਿਨ ਸਕੂਲ ਤੋਂ ਗੈਰ ਹਾਜ਼ਰ ਰਹਿੰਦੇ ਹੋ? ਤਾਂ ਤੁਸੀਂ ਇਸ ਮਹੀਨੇ ਆਪਣਾ ਬਾਇਓਡਾਟਾ ਕੱਢਿਓ, ਆਪਣੀ ਪ੍ਰੋਫਾਈਲ ਕੱਢਿਓ ਸਕੂਲ ਜਾਣ ਦੀ, ਜਾਂ ਆਪਣੇ ਅਧਿਆਪਕਾਂ ਕੋਲੋਂ ਪੁੱਛਿਓ ਕਿ ਮੈਂ ਇੱਕ ਮਹੀਨੇ ਵਿੱਚ ਕਿੰਨੇ ਦਿਨ ਸਕੂਲ ਆਇਆ ਅਤੇ ਕਿੰਨੇ ਦਿਨ ਛੁੱਟੀ ਕੀਤੀਆਂ, ਤੁਹਾਨੂੰ ਪਤਾ ਲੱਗ ਜਾਏਗਾ। ਔਰ ਪਿਛਲੇ ਮਹੀਨੇ ਦਾ ਡਾਟਾ ਲੈ ਕੇ ਤੁਸੀਂ ਇੱਥੇ ਆਪਣਾ ਡਾਟਾ ਜਿਹੜਾ ਹੈ ਟਿਕ ਲਗਾ ਸਕਦੇ ਹੋ ਕਿ ਕਦੇ ਨਹੀਂ, ਇੱਕ ਦੋ ਦਿਨ, ਤਿੰਨ ਚਾਰ ਦਿਨ ਜਾਂ 8-10 ਦਿਨ, ਤੁਸੀਂ ਇਸ ਹਿਸਾਬ ਨਾਲ ਇੱਥੇ ਟਿਕ ਆਪਣੀ ਲਗਾ ਸਕਦੇ ਹੋ, ਆਪਸ਼ਨ ਦੇ ਸਕਦੇ ਹੋ। ਕੀ ਅਧਿਆਪਕ ਤੁਹਾਨੂੰ ਤੁਹਾਡੀ ਮਾਤ ਭਾਸ਼ਾ ਵਿੱਚ ਹੀ ਪੜ੍ਹਾਉਂਦੇ ਹਨ? ਹਾਂ ਬਿਲਕੁਲ, ਕਿਉਂਕਿ ਇੰਗਲਿਸ਼ ਮੀਡੀਅਮ ਸਾਡੇ ਸਕੂਲਾਂ ਵਿੱਚ ਬੜੀ ਦੇਰ ਦਾ ਚੱਲਿਆ ਹੋਇਆ ਹੈ। ਜਿੱਥੇ ਇੰਗਲਿਸ਼ ਮੀਡੀਅਮ ਹੈ ਉੱਥੇ ਇੰਗਲਿਸ਼ ਮੀਡੀਅਮ 'ਚ ਪੜ੍ਹਾਇਆ ਜਾ ਰਿਹਾ ਹੈ, ਲੇਕਿਨ ਜਿੱਥੇ ਪੰਜਾਬੀ ਮੀਡੀਅਮ ਹੈ ਉੱਥੇ ਮਾਤ ਭਾਸ਼ਾ ਪੰਜਾਬੀ ਵਿੱਚ ਹੀ ਜਿਹੜੀ ਹੈ ਸਿੱਖਿਆ ਦਿੱਤੀ ਜਾ ਰਹੀ ਹੈ। ਸੋ ਇਹ ਸੀ ਬੱਚਿਓ ਅੱਜ ਦੀ ਪ੍ਰਸ਼ਨਾਵਲੀ ਨੰਬਰ 31। ਆਸ ਕਰਦਾ ਹਾਂ ਤੁਹਾਨੂੰ ਪਸੰਦ ਆਇਆ ਹੋਏਗਾ। ਤੁਸੀਂ ਮੇਰੇ ਨਾਲ ਨਾਲ ਡਿਸਕਸ਼ਨ ਤਾਂ ਨਹੀਂ ਕਰ ਸਕਦੇ, ਲੇਕਿਨ ਹਾਂ ਇੰਨਾ ਹੈ ਕਿ ਜਦੋਂ ਅਸੀਂ ਸੋਲਵ ਕਰਦੇ ਹਾਂ ਤਾਂ ਤੁਹਾਡਾ ਧਿਆਨ ਕੇਂਦਰਿਤ ਹੁੰਦਾ ਹੈ, ਰੌਚਕਤਾ ਬਣਦੀ ਹੈ। ਇੰਨਾ ਹੀ ਕਾਫੀ ਹੈ, ਬਾਕੀ ਤੁਸੀਂ ਆਪਣੇ ਅਧਿਆਪਕਾਂ ਨੂੰ ਕਰਾ ਕੇ ਬਹੁਤ ਵਧੀਆ ਕੰਮ ਕਰ ਰਹੇ ਹੋ, ਪੜ੍ਹ ਰਹੇ ਹੋ, ਅਭਿਆਸ ਕਰ ਰਹੇ ਹੋ। ਅਗਲੀ ਪ੍ਰਸ਼ਨਾਵਲੀ 'ਚ ਵੀ ਮਿਲਾਂਗੇ। ਸਾਰਿਆਂ ਦਾ ਧੰਨਵਾਦ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।